ਤਰਨ ਤਾਰਨ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ 16-17 ਅਕਤੂਬਰ ਦੀ ਰਾਤ ਨੂੰ ਪਿੰਡ ਦਿਲਾਵਰਪੁਰ ਦੇ ਹਰਜੀਤ ਸਿੰਘ ਦੇ ਕਤਲ ਦੀ ਗੁੱਥੀ ਸੁਲਝਾਉਂਦਿਆਂ ਮ੍ਰਿਤਕ ਦੀ ਪਤਨੀ ਅਤੇ ਪ੍ਰੇਮੀ ਅਤੇ ਉਸਦੇ ਭਨੇਵੇਂ ਸਮੇਤ 3 ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਖਿਲਾਫ਼ ਕਤਲ ਦਾ ਮਾਮਲਾ ਦਰਜ ਕਰ ਲਿਆ ਹੈ। ਇਸ ਸੰਬੰਧੀ SSP ਦਰਸ਼ਨ ਸਿੰਘ ਮਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਹਰਜੀਤ ਸਿੰਘ ਦੀ ਪਤਨੀ ਜਦੋਂ ਸਿੰਘਾਪੁਰ ਗਈ ਸੀ ਤਾਂ ਉਸਦੇ ਨਾਲ ਸਤਨਾਮ ਸਿੰਘ ਦਾ ਮੇਲ ਹੋਇਆ ਜਿਸ ਨਾਲ ਉਸਨੇ ਵਿਆਹ ਕਰਵਾ ਲਿਆ ਸੀ ਅਤੇ ਆਪਣੇ ਪਤੀ ਤੋਂ ਛੁਟਕਾਰਾ ਪਾਉਣ ਲਈ ਇਹਨਾਂ ਇਸੇ ਕਤਲ ਦੀ ਸਾਜ਼ਿਸ਼ ਰਚੀ ਅਤੇ ਆਰੋਪੀ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ। ਬਿਊਰੋ ਰਿਪੋਰਟ, ਪੰਜਾਬ ਨਿਊਜ਼, ਤਰਨ ਤਾਰਨ। ਇਹ 16-17 ਤਰੀਕ ਦੀ ਦਰਮਿਆਨੀ ਰਾਤ ਨੂੰ ਬਲਾਈਂਡ ਮਰਡਰ ਹੋਇਆ ਸੀ। ਉਹਦੀ ਘਰਵਾਲੀ ਜਿਹੜੀ ਹੈਗੀ ਹੈ ਰਾਜਵਿੰਦਰ ਕੌਰ, ਉਹਨੇ ਜਦੋਂ ਅਸੀਂ ਉੱਥੇ ਗਏ ਸੀ ਪੁਲਿਸ, ਉਹਨੇ ਕਿਹਾ ਸੀ ਵੀ 5-6 ਪੁਲਿਸ ਮੁਲਾਜ਼ਮ ਵਰਦੀਆਂ ਵਿੱਚ ਰਾਈਫਲਾਂ ਸਮੇਤ ਆਏ ਵੱਡੀ ਗੱਡੀ ਵਿੱਚ ਅਤੇ ਇਹਨੂੰ ਚੱਕ ਕੇ ਲੈ ਗਏ ਅਤੇ ਜਿਹੜੀ 1-1.5 ਕਿਲੋਮੀਟਰ 'ਤੇ ਇਹਦੀ ਦਿਲਾਵਰਪੁਰ ਤੋਂ ਮੇਨ ਸੜਕ ਤੋਂ ਡੈੱਡ ਬੋਡੀ ਮਿਲੀ ਸੀ। ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ। ਇਹਦੇ ਵਿੱਚ ਮਾਮਲਾ ਇਹ ਨਿਕਲਿਆ ਕਿ ਜਿਹੜੀ ਰਾਜਵਿੰਦਰ ਕੌਰ ਹੈ ਇਹ 2003 ਤੋਂ ਸਿੰਘਾਪੁਰ ਦੇ ਵਿੱਚ ਰਹਿ ਰਹੀ ਹੈ ਅਤੇ ਸਿੰਘਾਪੁਰ ਦੇ ਵਿੱਚ ਇਹਦੇ ਸਤਨਾਮ ਸਿੰਘ ਨਾਂ ਦੇ ਸ਼ਾਦੀ ਹਰੀ ਪਿੰਡ ਪੈਂਦਾ ਸੰਗਰੂਰ ਜ਼ਿਲ੍ਹੇ 'ਚ, ਉਹਦੇ ਨਾਲ ਇਹਦੇ ਸੰਬੰਧ ਬਣ ਗਏ ਅਤੇ ਉੱਥੇ ਇਹਨਾਂ ਨੇ ਜਵਾਨੀ ਸਹਿਮਤੀ ਨਾਲ ਹਰਜੀਤ ਸਿੰਘ ਜਿਹੜਾ ਮਰਿਆ ਹੈ ਉਹਨੂੰ ਇਹਨਾਂ ਨੇ ਕਿਹਾ ਕਿ ਅਸੀਂ ਉਹ ਪੇਪਰ ਮੈਰਿਜ ਕਰਨੀ ਹੈ ਅਤੇ ਉਹਦੀ ਸਹਿਮਤੀ ਨਾਲ ਇਹਨਾਂ ਪੇਪਰ ਮੈਰਿਜ ਕਰ ਲਈ ਵੀ ਮੈਂ ਉੱਥੇ ਸੈਟਲ ਹੋ ਜਾਂਗੇ ਆਪਣਾ ਸਾਰਾ ਪਰਿਵਾਰ। ਉਹ ਹਰਜੀਤ ਸਿੰਘ ਸ਼ਰੀਫ ਬੰਦਾ ਸੀ, ਉਹ ਇਹਨਾਂ ਦੇ ਗੱਲ 'ਚ ਆ ਗਿਆ ਅਤੇ ਹੁਣ ਇਹ ਉਹਨੂੰ ਕਹਿ ਰਹੀ ਸੀ ਡਾਇਵੋਰਸ ਦੇ ਦੇ। ਇਹ ਉਹ ਹਰਜੀਤ ਸਿੰਘ ਕਹਿ ਰਿਹਾ ਸੀ ਵੀ ਮੇਰੇ 2 ਬੱਚੇ ਨੇ, ਵੱਡਾ ਬੱਚਾ 19 ਸਾਲ ਦਾ ਅਤੇ ਛੋਟਾ 17 ਸਾਲ ਦਾ। ਉਹ ਇਸ 'ਤੇ ਮੰਨਿਆ ਨਹੀਂ, ਇਸ ਕਰਕੇ ਇਹਨਾਂ ਨੇ 3-4 ਦਿਨ ਪਹਿਲਾਂ ਪਲੈਨ ਕੀਤੀ ਸੀ ਕਿ ਰਾਤ ਨੂੰ ਤੂੰ ਆ ਜਾਈ ਮੈਂ ਗੇਟ ਖੋਲ੍ਹ ਦੂੰਗੀ ਅਤੇ ਇਹਨੇ ਗੇਟ ਖੋਲ੍ਹ ਕੇ ਸਤਨਾਮ ਸਿੰਘ ਸੀ, ਇੱਕ ਇਹਦਾ ਭਾਣਜਾ ਹੈਗਾ ਬਡਰੁੱਖੇ ਪਿੰਡ ਦਾ ਗੁਰਮੁਖ ਸਿੰਘ, ਉਹ 2 ਸੀ। ਉਹ ਆਲਟੋ ਕਾਰ 'ਚ ਆਏ ਨੇ, ਇਹ ਆਲਟੋ ਕਾਰ ਇਹਨਾਂ ਨੇ, ਇਹਨਾਂ ਦਾ ਇੱਕ ਦੋਸਤ ਹੈ ਬਿੱਟੂ, ਉਹ ਤੋਂ ਵੈਸੇ ਹੀ ਵੀ ਅਸੀਂ ਕਿਤੇ ਜਾ ਕੇ ਆਉਣਾ, ਉਹ ਲੈ ਆਏ ਸੀ। ਇਹ ਬਾਇਆ ਮੋਗਾ ਆਏ ਨੇ ਅਤੇ ਬਾਇਆ ਲੁਧਿਆਣਾ ਵਾਪਸ ਗਏ ਨੇ ਅਤੇ ਇਹ ਸਾਰੀ ਗੱਲ, ਇਹਦਾ ਹਥਿਆਰ ਵੀ ਮਿਲ ਗਿਆ ਜਿਹਦੇ ਨਾਲ ਮਾਰਿਆ, ਇਹਦੀ ਟੋਟਲੀ ਰਿਕਵਰੀ ਹੋ ਚੁੱਕੀ ਹੈ, ਮੁਰਜ਼ਮ ਸਾਰੇ ਫੜੇ ਜਾ ਚੁੱਕੇ ਨੇ ਅਤੇ ਇਸ ਬਲਾਈਂਡ ਮਰਡਰ ਇਹ ਤਰਨ ਤਾਰਨ ਪੁਲਿਸ ਨੇ ਟਰੇਸ ਕਰ ਲਿਆ। ਕੋਈ ਵਰਦੀ ਨਹੀਂ ਪਾਈ ਸੀ, ਸਭ ਝੂਠ ਸੀ। ਉਹ ਇਹ ਔਰਤ ਨੇ ਕਿ ਇਹਦੇ ਇਹ ਜਿਹੜਾ ਹਰਜੀਤ ਸਿੰਘ ਹੈ ਇਹਦਾ ਇਹ ਕਾਰ ਬਾਜ਼ਾਰ 'ਚ ਕੰਮ ਕਰਦਾ ਸੀ, ਉਹ ਕਈ ਵਾਰੀ ਪੁਲਿਸ ਇਹਨੂੰ ਉੱਥੇ ਕਿਤੇ ਝਗੜਾ ਹੋ ਗਿਆ, ਮਾੜਾ ਮੋਟਾ ਕੋਈ ਇਹਦਾ ਕਾਰ ਦਾ ਲੈਣ ਦੇਣ ਹੋ ਗਿਆ, ਉਹਦੇ ਕਰਕੇ ਇਹਦੇ 2-4 ਵਾਰ ਘਰ ਆਈ ਸੀ। ਇਹਨੇ ਸੋਚਿਆ ਵੀ ਮੈਂ ਉਸੇ ਆੜ ਦੇ ਵਿੱਚ ਇਹ ਲੁਕਾ ਲੂੰਗੀ, ਪਰ ਉਹ ਸਾਰੀ ਕਹਾਣੀ ਗਲਤ ਨਿਕਲੀ। ਇਹਨੇ 302 ਦਾ ਪਰਚਾ ਦਰਜ ਕੀਤਾ ਸੀ ਅਤੇ ਉਸੇ ਦਿਨ ਕੇਸ ਰਜਿਸਟਰ ਕਰ ਲਿਆ ਸੀ, ਇਹਨਾਂ ਦੀ ਗ੍ਰਿਫਤਾਰੀ ਪਾ ਲਈ, ਹੁਣ ਅੱਗੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਹੈ ਉਹ ਕਰ ਰਹੇ ਹਾਂ। ਇਹ ਇੱਕ ਤਾਂ ਏਅਰ ਪਿਸਟਲ ਜਿਹਾ ਸੀ, ਉਹਦਾ ਬੱਟ ਮਾਰਿਆ ਸੀ ਸਿਰ 'ਚ, ਅਤੇ ਇੱਕ ਉਹਦੀ ਚੁੰਨੀ ਸੀ, ਉਹਦੇ ਨਾਲ ਇਹਦਾ ਗਲ ਕੁੱਟਿਆ ਸੀ।